साहब की बुला को मालिक सेहत है कुली अता फरमा। सैयद जाफर रजा शाह साहब दी दुख्तर बीमार है, बीमार है, मदीना दा सदका सेहत याब फरमा। इन्होंने बुजुर्गवार की बुला गुलाम शबीर शाह साहब दया साया सलामत फरमा, जुमला मरहूमीन दे दर्जात बुलंद फरमा। हजार दुआ दी एक दुआ है वारिस दे जहूरी ताजील फरमा, गैबत दे जमाने जिम्मेदारी अदा करन दी तौफीक अता फरमा, मुंतजरीन और खवासीन शुमार फरमा। अल्लाहुम्मा अज्जिल वली कल फरज या रब मुहम्मद व आल मुहम्मद, सल्ले अला मुहम्मद व आल मुहम्मद व अज्जिल फरज आल मुहम्मद। اللهم صل على محمد। अगे टाइम थोड़ा मल सही अगे दे दा पे टाइम थोड़ा मैं मेहरबानी कर भाई अगे मैं छी तो सत पढ़ना आई तो मैं 15 मिनट पहले आ गया अपने टाइम तो उस तो बाद जाकरीन तजावज कर गए। अल्लाह को परदे चराण वास्ते या परदेदार की जरूरत होवे शरीयत चो को बतूल आ दिन गई जरूर है बाजारें दरबारें चेहरा लुकावना सौख है ले जा लुकावना औख है। खुतबा भी दिया तो ले जा मैं अली के, बीबी की तो आवाज भी बेपर्दा नहीं है। मैं काल मेहरबानी को जुमले सुनन कि आल मोहम्मद वेड़े जितनिया बतूल मिजाज मस्तूर हैं इन्हां दे असल चेहरे को या उत्ते रहमान डिठे या तले कुरान डिठे जेड़े हर कहें कोई कुछ सुन दे सुनना तो तुसा ही है। पेशावर फिटा के उठी गए इन्हां दे असल चेहरे को हूरा ही नहीं देख सकनियां। मैं बगैर खुशामद जिक्र करन दा दियां इन्हां दे असल चेहरे को हूरा ही नहीं देख सकनियां। हूरा क्यों नहीं देख सकनिया चूंकि हूरा आवनी बशर दे निकाह गैरत किरदगार दी गैरत गवारा नहीं कीता जो कोई बशर कहें हूर को देखे ओ हूर मेरे वखरे नूर को देखे। बस फजाइल का टाइम एक है ना चूंकि मजलिस इफ्तारी का टाइम करीब है तो समझ के इफ्तारी करनी है तो जिन्हें तुहाडा इफ्तारी का सामान मुहैया करना है तैयार करना है उन्होंने मजबूरी का एहसास है तो दो जुमले उस रोज़ेदार दे सुनवाना जिंदा रोज़ा सजदे च इफ्तार थे एक बुजुर्ग को गल सुनी दी आई तू मार्फत दी बातें मैं तुरी नज़र कर छोड़ डॉक्टर साहब एक बुजुर्ग को गल सुनी दी आई कि जल्द वसदी आई ना सत परदा चरा दी आई बड़ा अरसा सुचैंदा रही हूँ सत परदे क्या हैं वो सत बुरके हैं वो सत चादर हैं वो सत कनाता हैं वो सत दीवारा हैं। 2011 च मस्जिद कूफा ते मौला दे घर दे दरमियान एक मजलिस हुई एक आलम दीन पढ़ा मेरे तो पहले उन्हें फरमाया जब कूफे दियाँ औरत आई हैं ना मैं सामना चाहना भी पर्दा कितना हा मेरी साइन का कूफे दियाँ औरत आई हैं ना जियारत करना मेरे मौला फरमाया मैं कहें को बेजा इंतजार ना करवेंदा तो ये भी बर्दाश्त ना करेंदा जो कहें दी धी खड़ी रावे
ਤੁਹਾਡੇ ਚ ਕੁਝ ਔਰਤਾਂ ਕੁਝ ਦਿਹਾੜਾਂ ਵਾਸਤੇ, ਕੁਝ ਹਫ਼ਤਾ ਵਾਸਤੇ, ਕੁਝ ਮਹੀਨਾ ਵਾਸਤੇ ਮੇਰੀ ਧੀ ਦੀ ਜ਼ਿਆਰਤ ਨਹੀਂ ਕਰ ਸਕਦੀਆਂ। ਮੌਲਾ ਕੌਣ ਨਹੀਂ ਕਰ ਸਕਦੀਆਂ? ਫਰਮਾਇਆ ਜਿਨ੍ਹਾਂ ਦੇ ਸ਼ਿਕ ਵਿੱਚ ਅਮਾਨਤ ਹਨ। ਔਰਤਾਂ ਪਿਛਮਣੀਆਂ ਅਮੀਰ ਅਲ ਮੋਮਿਨੀਨ ਇੱਕ ਇੱਕ ਵਿੱਚੋਂ ਕਹਿ ਮਸਤੂਰ ਦਾ ਨਾਂ ਚਾਹ ਕੇ ਫਰਮਾਨ ਤੂੰ ਕਰ ਸਕਦੀ, ਫੁਲਾਂ ਕਰ ਸਕਦੀ ਹੈ, ਫੁਲਾਂ ਕਰ। ਜਦੋਂ ਲੂਤਲਾਏ ਦਾ ਨਾਂ ਚਾਹਿਆ ਨੇ ਤਾਂ ਸਾਰੀਆਂ ਪਿੱਛੇ ਮੁੜੀਆਂ। ਮੌਲਾ ਜਾਂ ਸਾਰੀਆਂ ਕੋ ਸਰਫਰਾਜ਼ ਕਰੋ ਜਾਂ ਸਾਰੀਆਂ ਕੋ ਮਹਿਰੂਮ ਕਰੋ। ਉਹ ਕਰ ਸਕਦੀਆਂ, ਅਸਾਂ ਕਿਉਂ ਨਾ ਕਰ ਸਕਦੀਆਂ? ਫਰਮਾਇਆ ਜਿਹਦੇ ਸ਼ਿਕ ਵਿੱਚ ਪੁੱਤ ਰਹੇ ਹੋ ਮੇਰੀ ਧੀ ਦੇ ਮੱਥੇ ਨਾ ਲੱਗੇ। ਮੇਰੀ ਗੈਰਤ ਬਰਦਾਸ਼ਤ ਨਹੀਂ ਕਰਦੀ ਮਾਂ ਦੇ ਸ਼ਿਕ ਵਿੱਚ ਪੁੱਤਰ ਹੋਵੇ ਤੇ ਉਹਦੀ ਮਾਂ ਮੇਰੀ ਧੀ ਦੇ ਮੱਥੇ ਲੱਗੇ। ਜਦੋਂ ਵਸਤੀ ਆਈ ਅਲੀ ਧੋੜ ਬਰਦਾਸ਼ਤ ਨਹੀਂ ਕਰਦਾ, ਧੋੜ ਮਿੰਬਰ ਤੇ ਖੁਤਬਾ ਦੇਣੇ ਬੈਠਣ, ਜਲਦੀ ਨਾਲ ਉੱਠਣ, ਇਵੇਂ ਦੌੜਨ ਜਿਵੇਂ ਬੱਚੇ ਦੌੜਦੇ, ਵੱਧ ਪਿੱਛਾ ਵੱਲਣ। ਸਾਹਿਬ ਵੀ ਸਵਾਲ ਕੀਤਾ ਕਿਹੜੇ ਗਿਆ ਹੋਵੇ? ਮਤਲਬ ਫਰਮਾਇਆ ਲੈਂਦਾ ਦੇਦਾ ਨੇ ਪੀ ਆਉਂਦਾ ਹਰ ਪੀ ਆਉਂਦਾ। ਖਿੜਕੀਆਂ ਬੰਦ ਕੀਤੀਆਂ, ਮੀਮਤਾਂ ਮੇਰੀਆਂ ਧੀਆਂ ਦੇ ਚਿਹਰੇ 'ਤੇ ਧੂੜ ਪੋਵੇ। ਅਠਾਰਵੇਂ ਰੋਜ਼ੇ ਦਾ ਰੋਜ਼ੇਦਾਰ ਹੈ ਕੌਣ? ਜ਼ਿੰਦਗੀ ਦਾ ਰੋਜ਼ੇਦਾਰ ਇਮਾਮ। 17 ਘੰਟੇ ਦਾ ਰੋਜ਼ਾ ਹੋਵੇ ਤਾਂ ਇੱਕ ਆਸ 'ਤੇ ਗੁਜ਼ਰ ਪੈਂਦਾ ਜੋ ਕਹਿਣ ਲਈ ਤਫਤਾਰੀ ਦਾ ਟਾਈਮ ਥੀ ਸੀ। ਮੈਂ ਤਾਂ ਸਦਕੇ ਉਹਨਾਂ ਰੋਜ਼ੇਦਾਰਾਂ ਦੇ ਜਿਨ੍ਹਾਂ ਦੀ ਨਾ ਸੈਰੀ ਹੈ ਨਾ ਅਫਤਾਰੀ ਹੈ। ਇਹ ਚੌਥੀ ਦਫ਼ਾ ਆਉਂਦਾ ਭਾਈ, ਕੋਈ ਸਮਝਾ ਇਨਸਾਨ ਦਾ ਬੱਚਾ ਬਣਿਆ। ਧੀਆਂ ਵਾਲੀ ਹਵੇਲੀ 'ਚ ਗੁਜ਼ਰਨ, ਧੀ ਪਿਓ ਦੀ ਕੰਢ ਡਿੱਠੀ ਆਪਣੇ ਆਪ 'ਚ ਆਸਮਾਨ ਤੋਂ ਡੇਕ ਕੇ ਆਦੀ ਮੈਲਾ ਅੱਲਾ ਪੁੱਤਰ ਨਾ ਵੀ ਲਿਖਾ ਤਾਂ ਇੱਕ ਧੀ ਚਰਿੱਤੀ ਹੋ ਵੀ ਆ ਜਿਹੜੀ ਨਾਨੇ ਦਾ ਦਾਮਨ ਨੱਪ ਕੇ ਆਖਿਆ ਕੋਈ ਅਫਤਾਰੀ ਤਾਂ ਮੇਰੀ ਮਾਂ ਦੇ ਘਰ ਕਰ। ਧੀਆਂ ਵਾਲੇ ਬੈਠੇ ਹੋ, ਧੀਆਂ ਪਿਆਰੀਆਂ ਹੋਣੀਆਂ ਅਤੇ ਬਾਬੇ ਹੋਣੀ ਫਰਮੈਨੇ ਬੇ ਔਲਾਦ ਅਤੇ ਬੇਵਾ ਧੀ ਚੌਖੀ ਪਿਆਰੀ ਹੁੰਦੀ ਹੈ। ਇਹ ਉਹ ਸੈਣੇ ਜਿਹੜੀ 10 ਮੁਹਰਮ ਦੀ ਰਾਤ ਇਕੱਲੇ ਖੈਮੇ 'ਚ ਬਹਿ ਕੇ ਆਦੀ ਰਹੀ ਹੈ ਕੋਈ ਮੈਲਾ ਹੋਵੇ ਹਾਂ ਤਾਂ ਮੈਂ ਵੀ ਤਿਆਰ ਕਰਾਂ ਹਾਂ। ਔਰ ਇਹ ਸੈਣ ਕੋ ਮੇਰੀ ਮੁਅੱਜ਼ਮਾ ਕੋ ਮਾਂ ਵੀ ਅਹਿਮੀਅਤ ਦਿੱਤੀ, ਪਿਓ ਵੀ ਅਹਿਮੀਅਤ ਦਿੱਤੀ। ਮਲਕਾ ਕੌਨੈਨ ਦੀਆਂ ਵਸੀਤਾਂ ਪੜ, ਬੀਬੀ ਫਰਮੈਨ ਯਾ ਅਲੀ ਮੇਰੇ ਘਰ ਦਾ ਜਿਤਨਾ ਸਾਜ਼ੋ ਸਮਾਨ ਹੈ ਨਾ ਮੇਰੀ ਛੋਟੀ ਧੀ ਕੋ ਦੇ ਛੋੜੇ। ਅਮੀਰ ਅਲ ਮੋਮਿਨੀਨ ਪੈ ਫਰਮੈਨ ਹਸਨ ਹੁਸੈਨ ਮਦੀਨੇ ਦੇ ਨਾਲ ਜਿਹੜੀ ਫਲਾਂ ਜ਼ਮੀਨ ਹੈ ਜਿਹਦੀ ਸਾਲਾਨਾ ਆਮਦਨੀ ਅਸ਼ਰਫੀਆਂ ਚਾਹੁੰਦੀ ਹੈ ਉਹ ਮੇਰੀ ਬੇਵਾ ਧੀ ਕੋ ਦੇ ਛੋੜੇ। ਫਰਮੈਨ ਸ਼ਿਕਵੇ ਨਾ ਕਰ ਤੂੰ ਸ਼ੁਕਰ ਗੁਜ਼ਾਰ ਪਿਓ ਦੀ ਧੀਏ। ਮੈਂ ਜੋ ਟੁਰ ਕੇ ਆਇਆ ਖੜਾ ਵਾਂਝੇ ਤਮਾਮ ਕਰ, ਅਫਤਾਰੀ ਤੇਰੇ ਕੋਲ ਕਰਸਾਂ, ਰਹੇ ਸੇ ਤਰਾਸਾਂ ਹੀ ਤੇਰੇ ਰੱਲੇ, ਸੈਰੀ ਤੇਰੇ ਕੋਲ ਕਰਸਾਂ। ਬੀਬੀ ਆਦੀ ਮੈਂ 3 ਪਿਆਲੇ ਰੱਖਣ ਇਹ ਜਾਣਦੀ ਹਮ ਜੋ ਮੇਰਾ ਬਾਬਾ ਇੱਕ ਦਸਤਰਖਾਨ 'ਤੇ ਜ਼ਿਆਦਾ ਚੀਜ਼ਾਂ ਪਸੰਦ ਨਹੀਂ ਕਰਦੇ, ਇੱਕੀ 'ਚ ਨਮਕ ਆ ਖਜੂਰਾਂ ਹੈ ਦੁੱਧ ਹੈ। ਫਰਮੈਨ ਮੈਂ ਤਾਂ 2 ਚੀਜ਼ਾਂ ਇਕੱਠੀਆਂ ਗਲਾਂ ਨਹੀਂ ਖਾਧੀਆਂ। ਧੀ ਚਾਵਣ ਲੱਗੀ ਹੱਥ 'ਤੇ ਹੱਥ ਰੱਖ ਕੇ ਫਰਮੈਨ ਖਾਲੀ ਨਾ ਵਲੈਂਦਾ ਤੂੰ ਖਾਲੀ ਵੱਲੀ ਮਾਂ ਦੀ ਧੀਏ। ਨਮਕ ਨਾਲ ਅਫਤਾਰੀ ਹੋ ਗਈ, ਖਜੂਰਾਂ ਸੰਭਾਲ ਕੇ ਰੱਖੇ ਸੁਬਾ ਸੈਰੀ ਕਰਸੂ, ਦੁੱਧ ਵਾਲਾ ਪਿਆਲਾ ਸਾਂਭ ਕੇ ਰੱਖੇ ਜਿਹੜੇ ਹਾਜ਼ਰ ਨਾਜ਼ਰ ਦਾ ਕੀਦਾ ਰੱਖ ਕੇ ਹਾਜ਼ਰ ਬੈਠੇ ਹੋ। ਫਰਮੈਨ ਨੇ ਕੱਜ ਕੇ ਰੱਖੇ ਇੱਕ ਧਮੀ ਵਾਲੇ ਮਹਿਮਾਨ ਆਉਣਾ ਹੈ। ਵਿਰਾ ਮੰਗਣ ਆਵਣੀ ਤਾਂ ਦੇਰ ਨਾ ਕਰੇ ਮੇਰਾ ਤਸਾ ਮਹਿਮਾਨ ਸੀ। ਮੇਰੀ ਮੁਅੱਜ਼ਮਾ ਫਰਮਾਉਂਦੀ ਅੱਗੇ ਵੀ ਮੇਰਾ ਬਾਬਾ ਰੋਂਦਾ ਆਈ ਮਸੱਲੇ 'ਤੇ, ਕੋਈ ਇਹ ਨਹੀਂ ਵੀ ਸ਼ਬੇ ਜ਼ਰਬਤ ਕੋ ਮੌਤ ਦੇ ਖੌਫ ਤੋਂ ਰੋਂਦਾ ਆਈ ਨਾ, ਅੱਗੇ ਮੈਦਾਨ 'ਚ ਹੱਸਦਾ ਹੀ ਮਸੱਲੇ 'ਤੇ ਰੋਂਦਾ ਆਈ। ਲੇਕਿਨ ਅੱਜ ਮਸੱਲੇ 'ਤੇ ਨਹੀਂ ਰੋਣਾ, ਹਰ ਦੂਰ ਅਕਾਤਾਂ ਤੋਂ ਬਾਅਦ ਮਸੱਲਾ ਛੋੜ ਲੈਂਦਾ, ਕਹਿ ਲੈ ਸੁੱਤੇ ਹੋਏ ਪੁੱਤਰ ਦੇ ਬਾਜ਼ੂ ਚੁੰਮ ਕੇ ਰੋਂਦਾ।
ਕਹੇ ਧੀ ਦਾ ਸਰ ਚੁੰਮ ਕੇ ਰੋਂਦਾ ਹੈ, ਕਹੇ ਪੁੱਤਰ ਦਾ ਗਲ ਚੁੰਮ ਕੇ ਰੋਂਦਾ ਹੈ। ਬੀਬੀ ਆਦੀ ਮੈਂ ਆਦੀ ਹਾਂ ਵੀ ਕੋਈ ਹੋਵੇ ਆ ਦੱਸਾਂ ਮੇਰਾ ਬਾਬਾ ਬੇਚੈਨ ਕਿਉਂ ਹੈ, ਸਹਿਰੀ ਕੀਤੀ ਇਸ ਆਪਣੇ ਹੱਥ ਨਾਲ ਮੈਂ ਕੋਈ ਖਵੈਸ। ਅੱਗੇ ਜਿਹਨਾਂ ਟੁਰਿਆ ਤਾਂ ਸਲਾਮ ਕਰਕੇ ਟੁਰਾ ਵੈਂਦਾ, ਅੱਜ ਸਲਾਮ ਹੀ ਕੀਤਾ ਨੇ ਮੈਂ ਤਾਂ ਸਮਝਿਆ ਟੁਰ ਗਏ ਹੁਸੈਨ। ਬੀਬੀ ਆਦੀ ਦੋ ਮਿੰਟਾਂ ਬਾਅਦ ਮੈਂ ਸਰ ਚਾ ਕੇ ਡਿੱਠਾ ਤਾਂ ਮੇਰਾ ਬਾਬਾ ਬਈ ਵਧਾਈ ਖੜਾ ਹੈ। ਸਯਾਦਾ ਦਾ ਰਾਜ਼ੀਏ ਮਰੀ ਨਮਾਜ਼ ਦਵੇ ਲੈ ਧੀਆਂ ਵਾਲੇ ਬੈਠਿਓ, ਧੀ ਪਿਓ ਦੇ ਨੇੜੇ ਨਹੀਂ ਆਉਂਦੀ, ਈਦ ਜੋ ਨੇੜੇ ਕੁਝ ਮੰਗਣਾ ਹੋਏ ਤਮਾ ਦੇ ਜ਼ਰੀਏ ਮੰਗਵੈਂਦੀ ਹੈ। ਅਗਰ ਦੀਦੀਆਂ ਬਈ ਪਿਓ ਦੇ ਗਾਲੀ ਚ ਪਏ ਵਣੇ ਤਾਂ ਸੌਖੀਆਂ ਛੁੱਟਦੀਆਂ ਨਹੀਂ, ਘੁੱਟ ਕੇ ਆਦੀਏ ਬਾਬਾ ਰਾਤ ਮਰਜ਼ੀ ਨਾਲ ਗੁਜ਼ਾਰੀ ਆਈ ਆ ਨਮਾਜ਼ੀ ਧੀਆਂ ਦੇ ਇਕੱਠੇ ਪਾੜ ਤੁਹਾਡੇ ਆ ਕਿਉਂ ਸਯਾਦਾ ਦੇ ਚੜੀ ਨਮਾਜ਼ ਤਾਂ ਨਹੀਂ ਪੜਨੀ ਤੇਰੇ ਬਾਬੇ ਵੰਜ ਕੇ ਆਜ਼ਾਨ ਨੇਵਣੀ ਹੈ। ਆਦੀਏ ਬਾਬਾ ਲੈ ਜਾ ਤਾਂ ਸਾਰਿਆਂ ਦਾ ਇੱਕੋ ਏ, ਮੈਂ ਮਿੰਨਤ ਵੰਜ ਕਰੇ ਨੀਆਂ ਆਜ਼ਾਨ ਹਸਨ ਚੱਲੇ ਸੀ ਆਜ਼ਾਨ ਹੁਸੈਨ ਚੱਲੇ ਸੀ, ਸਯਾਦਾ ਦੇ ਇਹਨਾਂ ਨਿੱਤ ਨੇਵਣੀ ਏ ਮੇਰੀ ਛੇਕੜੀ ਅਜ਼ਾਨ ਏ। ਸਯਾਦਾ ਦੇ ਫਿਰਾਵਾਂ ਦੀ ਨੀਤ ਸੁਣ ਸੈ ਬਾਬੇ ਵਤ ਲਾਲ ਨਹੀਂ ਨੇਵਣੀ, ਸਯਾਦਾ ਦੇ ਫਿਰਾਵਾਂ ਦੀ ਨੀਤ ਸੁਣ ਸੈ ਬਾਬੇ ਦੀ ਛੇਕੜੀ ਅਜ਼ਾਨ। ਇਵੇਂ ਸਾਹਮਣੇ ਖੜਾਇਆ ਨੇ ਫਰਮੈਨ ਮੇਰੀ ਧੀ ਤੈ ਅਫਤਾਰੀ ਮੰਗੀ ਆਈ ਮੈਂ ਰਾਤ ਗੁਜ਼ਾਰੀ ਸਾਰੀ ਰਾਤ ਗੁਜ਼ਾਰਨ ਦੀ ਉਜਰਤ ਮੰਗਦਾ, ਅਮੀਰ ਪਿਓ ਦੀ ਧੀਏ ਮੈਂ ਕੋ ਖਾਲੀ ਨਾ ਵਲਾਵੇ ਜਿਹੜੇ ਮੰਗਣ ਆਏ ਬੈਠਿਓ। ਆਦੀਏ ਬਾਬਾ ਹੁਕਮ ਕਰ ਸਯਾਦਾ ਦੇ ਹੁਣੇ ਵਾਂਜ ਕੇ ਮੈਂ ਆਜ਼ਾਨ ਦੇਣੀ ਏ, ਜਿਤਨੀ ਡੈਰੀ ਚ ਮੈਂ ਆਜ਼ਾਨ ਦੇਵਾਂ ਤੂੰ ਵੱਡੀ ਭੈਣ ਤੋਂ ਲੱਗੀ ਵਾਂਜ ਫੇਰ ਕੁਆਖ ਬਾਬਾ ਪਿਆ ਦਈ ਮਸਜਿਦ ਦੀ ਦੀਵਾਰ ਨਾਲ ਆਖਾਣ ਮੈਂ ਆਜ਼ਾਨ ਦੇਣਾ ਤੂੰ ਲੈ ਜਾ ਪਕਾ ਤੈ ਖੁਤਬਾ ਦੇਵਣਾ ਏ। ਬਾਬਾ ਪਿਆ ਦੇ ਸ਼ਾਮੀ ਵੇ ਖੁਤਬਾ ਦੇਵੇ ਜਿਵੇਂ ਮੈਂ ਅਜ਼ਾਨ ਦੇਵਾ। ਅੱਗੇ ਬਦਖਾਂ ਤੋੜ ਪਹੁੰਚਾਉਂਦੀਆਂ ਹੈ ਮੈਂ ਲਫ਼ਜ਼ ਸੁਣੇਂਦਾ ਨਾ, ਅੱਜ ਵਿਹੜ ਗਈਆਂ ਅੱਗੇ ਦਰਵਾਜ਼ਾ ਆਪੇ ਖੁਲਵੈਂਦਾ ਆਈ, ਅੱਜ ਕੁੰਡੀ ਆਸਤੀਨ ਚ ਪਕੜੇ ਕੁੰਡੀ ਚ ਆਵਾਜ਼ ਆਈ ਹੈ ਮੈਂ ਕਹਿੰਦੀ ਜ਼ਿਆਰਤ ਕਰੇ ਸਾ। ਬੜੇ ਕਦਰਦਾਨ ਲੋਕ ਹੋ ਬਈ ਆਜ਼ਾਨ ਗਈ ਦੇਂਦਾ ਅੱਜ ਅਲੀ ਆਜ਼ਾਨ ਕੋਈ ਵੱਖਰੇ ਦਰ ਦੀ ਚ ਦਿੱਤੀ, ਖਾਨਦਾਨ ਇਸਮਤ ਆਲਾ ਲਿਖਦਾ ਇਹਦੇ ਦਰ ਦੀ ਚ ਦਿੱਤੀ ਇਸ ਬੱਚਾ ਤੂੰ ਮਾਵਾਂ ਦੀਆਂ ਥੰਨਿਓਂ ਛੁੱਟ ਗਈਆਂ ਬੜੀ ਛੋਟੀ ਸੈਣਾ ਦੀ ਹੈ ਜਨਾ ਬਾਬੇ ਆ ਕੇ ਆਈਆ ਲਾ ਖੈਰ ਲਮਲ ਵੱਡੀ ਭੈਣ ਦਾ ਮੂਡਾ ਲਾ ਕੇ ਆਦੀ ਆਲੀ ਅੱਜ ਬਾਬਾ ਰੋਂਦਾ ਖੜਾ ਹੈ ਅੱਜ ਲੱਗਦਾ ਬਾਬੇ ਦੀ ਛੇਕੜੀ ਲਾਲ ਹੈ। ਅੱਤਾਂ ਮਤ ਹਸਨ ਇਮਾਮ ਆਖੀ
ਪਹਿਲੀ ਸਫ ਹਈ ਪੁੱਤਰਾਂ ਦੀ ਬਣਦੀ ਪੁੱਤਰਾਂ ਦੀ ਆਈ ਸਾਰੇ ਖਣੇ ਬੱਚਰਾਂ ਦੀ ਸਫ ਵਿੱਚੋਂ ਪੁੱਤਰ ਕੋਈ ਨਹੀਂ ਜਾਂਦੇ ਤੂੰ ਜ਼ਮਾਨਾ ਡਰਦਾ ਆਈ ਅੱਬਾ ਸਾਡੇ ਉਸ ਰਾਤ ਤਹੱਜਦ ਗੁਜ਼ਾਰੀ ਦੇ ਦੌਰਾਨ ਮੁਸੱਲੇ ਤੇ ਮੇਰੀ ਅੱਖ ਲੱਗ ਗਈ ਆਦੇ ਪਸੀਨੇ ਤੂੰ ਸ਼ਰਾਬੂਰਮ ਮੈਂ ਡਰਾ ਕਲਾ ਖਾਬ ਡਿੱਠੇ ਕੈਸਾ ਖਾਬ ਡਿੱਠੇ ਫਜ਼ਲ ਦਾ ਬਾਬਾ ਦੇ ਮੈਂ ਖਾਬ ਵਿੱਚ ਡਿੱਠੇ ਜੋ ਕਾਬਾ ਠਹਿ ਗਏ ਮਸਜਿਦ ਉਲ ਹਰਾਮ ਦੀਆਂ ਦੀਵਾਰਾਂ ਪਈਆਂ ਹਲਦੀਆਂ ਆਦੇ ਪੱਤਾ ਉਹਲੇ ਲੱਗਾ ਜਦੋਂ ਮੈਂ ਦੇ ਕੰਨਾਂ ਤੇ ਮੇਰੀ ਸੈਣ ਦਾ ਵਹਿਣਾ ਹੈ ਮੈਂ ਕੁਆ ਦਿਆ ਪਾਸ ਬੈਰਾ ਪੱਤਾ ਕਰ ਕੋਈ ਵਧਾ ਦੇ ਕਾਦ ਕੋ ਦਲਾਲਾ ਮੀਰ ਆਲਮੋ ਅਦੀਏ ਮੋਮਨਾ ਦਾ ਅਮੀਰ ਤਾਂ ਮੇਰਾ ਬਾਬੇ ਬਜ਼ੁਰਗਾਂ ਦੀ ਤਾਂ ਕਾਫੀ ਅਰਸਾ ਹੋ ਗਏ ਰੋਂਦੇ ਤੁਹਾਡੇ ਜਵਾਨ ਹੀ ਅਜ਼ਾਦਾਰ ਇਹ ਹੱਕ ਪੈਦਾ ਕਰੇ ਨੇ ਇਹਨਾਂ ਕੋਲ ਪੁੱਛਣਾ ਅੱਬਾ ਸਮਾਵਾਂ ਵੱਧਾ ਹੈ ਨਾ ਲੈਣ ਪਾਤੀ ਉਸੀ ਉੱਠਾ ਹੈ ਆ ਮਾਲਾ ਤੀਜੀ ਟੁਰਿਆ ਤਾਂ ਪਤਾ ਲੱਗਦਾ ਈ ਜੋ ਪਹਾੜਾਂ ਦਾ ਟੁਰਦਾ ਅੱਬਾ ਸਾਦੇ ਮੈਂ ਤੇਰੀ ਨਾਲ ਨਿਕਲਾ ਦਰਵਾਜ਼ੇ ਤੱਕ ਨਾਮ ਗਿਆ ਜੋ ਮੇਰੇ ਦਾਮਨ ਕੁਛ ਕੀ ਆਈ ਆਦੇ ਪਿੱਛੇ ਮੁੜ ਕੇ ਮੈਂ ਨਿੱਠਾ ਉਹ ਭਜਦੀਆਂ ਦੀ ਆਈ ਜੇ ਕੋ ਟੁਰਨ ਦੀ ਦਾ ਨਹੀਂ ਆਂਦੀ ਫਿਰਾ ਤੁਹਾਡੇ ਕਿਆ ਦੀ ਬਾਬੇ ਕੁਰਾਕ ਤੂੰ ਆਨੇ ਯਾ ਮੈਂ ਲੱਗੀ ਆਵਾ ਦਰਵਾਜ਼ਾ ਬੰਦ ਕਰ ਕੇ ਆਦੇ ਤੂੰ ਬੈਰ ਨਾ ਬਾਬਾ ਅੱਜ ਮਰ ਵੈਸੀ ਅਲਮਾਲਾ ਦੇ ਮੈਂ ਬਹਿਰਾ ਕਰਿਟਾ ਸਾਹਬੀ ਕਾਤਲ ਦੇ ਪਿੱਛੋਂ ਦੌੜਦੇ ਵੈਨਨ ਮੈਲੋ ਦੇਖ ਬਾਬਾ ਮੇਰੇ ਪਾਸੇ ਦੇਖ ਦੌੜਦੇ ਵੈਨਨ ਮੈਂ ਡਾਕਟਰ ਸਾਹਿਬ ਜ਼ਰਾ ਮੈਂ ਨਹੀਂ ਪੜ੍ਹੀ ਤੁਹਾਡੇ ਦਿਲ ਜੋ ਨਾ ਲੇਕਿਨ ਇਵੇਂ ਕਿਨਾਰੇ ਨਾਲ ਬਾਬੇ ਹੁਣੀ ਗੁਜ਼ਰਦੇ ਹਨ ਮੈਂ ਉਵੇਂ ਗੁਜ਼ਰਨਾ ਚਾਹੁੰਦਾ ਬਾਬੇ ਹੁਣ ਯਾਦ ਅਲਮਾਲਿਆ ਕਰਿਟਾ ਮਾਮੇ ਦੇ ਡੂਹ ਟੁਕੜੇ ਹੋਏ ਪੈ ਮੁਸੱਲਾ ਰਾਤ ਰਾਤ ਮਹਿਰਾਬ ਖੂਨ ਲੁਦੈ ਉੱਨੀ ਸਾਲ ਹੋ ਗਏ ਮੈਂ ਕੁਮ ਸਾਹਿਬ ਪੜ੍ਹਦੇ ਇੱਕ ਸ਼ਿਕਵਾ ਹੈ ਇੱਕ ਦਰਦ ਹੈ ਇੱਕ ਗਿਲਾ ਹੈ ਜਿੱਥੋਂ ਇਹਨਾਂ ਚਿੱਟਾਂ ਲਿਖੀ ਚ ਗਿਆ ਵੈਨੀਆਂ ਬੰਦੇ ਕੰਨੇ ਆ ਲੱਗਦੇ ਨੇ ਸਈਆ ਦੁਆ ਕਰ ਪੁੱਤਰ ਕੋਈ ਨਹੀਂ ਕੋਟ ਸੁਲਤਾਨ ਵਾਲੇ ਉਹ ਕਹਿ ਕਿਉਂ ਕਲਾ ਨਹੀਂ ਆਖਾ ਜੋ ਥੀ ਕੋਈ ਨਹੀਂ ਪੁੱਤਰ ਹਰ ਕੋਈ ਮੰਗਦਾ ਧੀਆਂ ਕਿਉਂ ਨਹੀਂ ਮੰਗਦੇ ਇਬਰਾਹੀਮ ਉਹ ਨਬੀ ਏ ਜਾਂਦੇ ਡੂ ਪੁੱਤਰ ਨਬੀਨ ਲੇਕਿਨ ਦੁਆ ਬੈਠਾ ਮੰਗਦਾ ਮਡਾਲਾ ਇੱਕ ਧੀ ਹੋਵੇ ਜਿਹੜੀ ਮਈਆ ਤਰ ਹੋਵੇ ਪੁੱਤਰ ਸੱਤਰ ਤੇ ਬਹਿ ਕੇ ਜਾਇਦਾਦ ਵੰਡੇ ਨੇ ਦੀ ਚਾਰ ਭਾਈ ਕੋਲ ਬਹਿ ਕੇ ਮਈਆ ਤਵੰਡੇ ਪੋ ਦੀ ਰਾਤ ਹੋਵੇ ਪੁੱਤਰ ਸਮਝਦਾ ਸਾਰੀ ਰਾਤ ਧੀ ਨਹੀਂ ਸਮਝਦੀ ਇਵੇਂ ਪਿਉ ਦੇ ਬੂ ਦੇ ਕਿਆ ਦੀ ਬਾਬਾ ਮਈ ਵੇ ਆਸਾਂ ਜਿਵੇਂ ਮਹਿਮਾਨ ਮੈਨੂੰ ਅਦੀਏ ਬਾਬਾ ਤੇਰੇ ਬਾ ਤੇਰੇ ਬਛੜਾ ਦੀ ਮਰਜ਼ੀ ਕੋਈ ਜਾਣੇ ਜਾਂ ਨਾ ਜਾਣੇ ਅਚਾਨਕ ਮਸਜਿਦ ਹੱਲਣ ਲੱਗ ਗਈ ਆਖਰੀ ਵਾਰ ਮਸਜਿਦ ਹੱਲਣ ਲੱਗ ਗਈ ਅਲੀ ਦਾ ਸਰ ਲਾਣ ਪੈ ਗਏ ਹਸਨ ਵਾਲੇ ਤਕਲੀਫ ਫਰਮੈਨ ਮੈਂ ਮੁਸ਼ਕਿਲ ਕੁਸ਼ਾਂ
ਤੁਸੀਂ ਮੈਲੋ ਲੇਖੋ ਨਾ ਖੈਰ ਗਿਨਾ ਸਨ ਛਬੀ ਲਾਇਆ ਸਨ ਮੈਂ ਛਬੀ ਦਿਆਨ ਦੀ ਪੜਸਾਂ ਇਹ ਤਵਾਤੀ ਅਮੀਰ ਦਾ ਜਨਾਜ਼ਾ ਹੈ ਕਾਹੇ ਗਰੀਬ ਦਾ ਜਨਾਜ਼ਾ ਹੋਵੇ ਦਰਵਾਜ਼ੇ ਚੁੱਪਿਆ ਨਿਕਲਦਾ ਹੋਵੇ ਤਾਂ ਨਾ ਡਿੱਠਾ ਕਰ ਜਲੇ ਜਨਾਜ਼ਾ ਦਰਵਾਜ਼ੇ ਚੋ ਨਿਕਲਦਾ ਧੀਆਂ ਨਾਲ ਲੱਗੀਆਂ ਨਹੀਂ ਇਹਦੀਆਂ ਠੇਰ ਧੀਆਂ ਨੂੰ ਮੱਤਾ ਕੋਈ ਸ਼ਾਮ ਜੁਆਈ ਵਧੀਏ ਤੁਸੀਂ ਮੈਂ ਲੋ ਲੇਖੋ ਬਾਬਾ ਮੈਂ ਲੋ ਲੇਖੋ ਮੈਂ ਤੁਹਾਡੇ ਵਾਸਤੇ ਖੜਾ ਪੜਦਾ ਫਿੰਜਾ ਰਿਵਾਇਤ ਕਰੇਂਦੀ ਏ ਆਦੀ ਮੈਂ ਹਰ ਦੁੱਖ ਸੁੱਖੀ ਜੋ ਨਾਲ ਆਉਂਦੀਆਂ ਜਿਹੜੀ ਹਮੇਸ਼ਾ ਪਿੱਛਾ ਰਹਿ ਵੈਂਦੀ ਆਈ ਅੱਜ ਅਗੂ ਅਗੂ ਵਧੀ ਟੁਰਦੀ ਜਿਹੜੀ ਬਾਬੇ ਦੀ ਮੌਜੂਦਗੀ ਚ ਦਾਈਆਂ ਨਾਲ ਹੀ ਨਹੀਂ ਬੁਲੈਂਦੀ ਹਸਣ ਦੀ ਝੋਲੀ ਅਲੀ ਦੱਸਾ ਰੇ ਪਿਰਾਂ ਦੇ ਮੁੰਡੇ ਤੇ ਆਦਰਾ ਕਿਆ ਦੀ ਹਸਣ ਜਾ ਛੋੜ ਟਾਈਮ ਪੁੱਤਰਾਂ ਦਾ ਨਹੀਂ ਆਉਂਦਾ ਅਦੀ ਬਾਬੇ ਦੱਸਰ ਮੈਂ ਕੁੜੇ ਮੈਂ ਰਾਤ ਪੁੰਝੇਂਦੀਆਂ ਮੈਂ ਤਾਂ ਸਵਾਬ ਸਮੇਤ ਕੇ ਖੜਾ ਦੇ ਦਾਂ ਬਾਬੇ ਲਤਸਾਰ ਕਿੱਦਾਂ ਸ ਬਹੁ ਬੋਲੇਂਦੀ ਰਹੀ ਇੰਝ ਸਮਝ ਨਾ ਹੋਏ ਤਾਂ ਜਿਹੜੀ ਨਿੱਤ ਅੱਖੀ ਨੂੰ ਟੈਂਦੀ ਆਈ ਮੈਂ ਤੁਹਾਡੀ ਜ਼ਬਾਨ ਚ ਖੜਾ ਪੜਦਾ ਜਿਹੜੀ ਨੂੰ ਟੈਂਦੀ ਆਈ ਕਿਬਲਾ ਅੱਜ ਉਹਦੀਆਂ ਖੁੱਲ ਗਈਆਂ ਜਿਹੜਾ ਖੋਲ ਖੋਲ ਲੈਦਾ ਉਹਦੀਆਂ ਨੂੰ ਠੀਕ ਗਈਆਂ ਘੰਟਾ ਬੁਲੇਂਦੀ ਰਹੀ ਅਲੀ ਅੱਖ ਨਹੀਂ ਖੋਲੀ ਅੱਧੇ ਘੰਟੇ ਦੇ ਬਾਅਦ ਆਦੀ ਹਸਣ ਤੀਜਾ ਸਾਲ ਰੋਜ਼ਾ ਦੇ ਆਵੇ ਜੋ ਬਾਬੇ ਤੋਂ ਦੇ ਦੀ ਕਿਉਂ ਨਾ ਹੈ ਬੀਬੀ ਆਦੀ ਮੈਂ ਦੇ ਦੀ ਬੈਠੀਆਂ ਪੁੱਛ ਦੋ ਮੈਨੂੰ ਕਿਉਂ ਨਹੀਂ ਦੇਦਾ ਸਯਾਦਾ ਤੇ ਕਿਵੇਂ ਦੇਖਾਂ ਤੇਰੇ ਵਾਲ ਖੁੱਲੇ ਹੋਣ ਰੋਲੇਦਾਰ ਬੈਠੇ ਜਿਹੜੇ ਈ ਮੌਸਮ ਦੇ ਰੋਲੇਦਾਰ ਹਨ ਅਗਲੇ 25-30 ਸਾਲ ਤੱਕ ਲੋਕ ਇਹਨਾਂ ਦੀਆਂ ਮਿਸਾਲਾਂ ਦੇ ਸਨ ਕੋਈ ਹੈ ਨ ਰੋਲੇਦਾਰ ਜਿਹੜੇ ਹਾਲ ਦਾ ਰੋਜ਼ਾ ਹੀ ਨੈਣ ਛੁੜੇਂਦੇ ਤੇ ਮਜਲੇ ਸੀ ਨੈਣ ਛੁੜੇਂਦੇ ਮੈਂ ਤੁਹਾਡੇ ਕੋਲ ਪੁੱਛਦਾ ਤੁਹਾਡੀਆਂ ਧੀਆਂ ਕੋਲ ਪੁੱਛਦਾ ਭੈਣਾਂ ਕੋਲ ਪੁੱਛਦਾ ਜਾਇਦਾਦ ਵਿੱਚ ਇਹਨਾਂ ਦਾ ਹੀ ਕਿੱਸਾ ਹੈ ਮਕਾਨ ਵਿੱਚ ਇਹਨਾਂ ਦਾ ਅੱਧ ਹਿੱਸਾ ਹੈ ਵੱਡੀਆਂ ਮਾਵਾਂ ਭੈਣਾਂ ਤੁਸੀਂ ਸੈਰੀ ਵੀ ਕੀਤੀ ਉਹ ਸੀ ਅਵਤਾਰੀ ਵੀ ਵਾਂਝ ਕਰੇ ਸੋ ਮੈਂ ਤੁਹਾਡੇ ਕੋਲ ਪੁੱਛਦਾ ਜੈ ਧੀ ਦੀ ਝੋਲੀ ਚ ਪਿਓ ਦਾ ਸਰ ਲਖਮੀ ਹੋਏ ਉਹਨਾਂ ਦੀਆਂ ਸੈਰੀ ਕੀਤੀ ਉਹ ਸੀ ਬੋਲੋ ਯਾਰ ਉਹਨਾਂ ਦੀਆਂ ਅਵਤਾਰੀ ਕੀਤੀ ਉਹ ਸੀ ਇਹ ਕੋਈ ਘੰਟੇ ਅੱਧੇ ਦੀ ਗੱਲ ਨਹੀਂ ਦੂਰ ਰਾਤੀ ਤ੍ਰੈ ਦੀ ਦੂਰ ਰਾਤੀ ਮਲੋ ਦੇਖ ਤ੍ਰੈ ਦੀ ਪਿਉ ਦਸਰ ਝੋਲੀ ਚ ਪਾ ਕੇ ਬੈਠੀ ਰਹੀ ਤੇ ਇੱਕ ਗੱਲ ਕਰੇਂਦੀ ਰਹੀ ਹੈ ਬਾਬਾ ਮੇਰਾ ਤਾਂ ਜਾ ਕਈ ਹੁਣ ਹਾਲਤ ਹੈ ਬੋਲਣ ਦੀ ਡਾਈ ਉਡਾਈ ਅਦੀ ਬਾਬਾ ਮੈਂ ਕੁਦ ਦੇਖਣ ਦੀ ਡਾਈ ਉਡਾਈ ਜਦਾਂ 21 ਕੋਈ ਹੋਵੇ ਲੱਥੇ ਆਖਰੀ ਵਾਇਣ 21 ਰਮਜ਼ਾਨ 40 ਹਿਜਰੀ ਮੈਨੂੰ ਦੇਖ ਇਹੋ ਵੇ ਲੱਥੇ ਪਿਓ ਤੋਂ ਦੇਖ ਕੇ ਆਦੀ ਬਾਬਾ ਤੈ ਪੈਗਾਮ ਭੇਜਿਆ ਬਾਬਾ ਮੈਂ ਜੋ ਮਨਾ ਕੀਤਾ ਨਹੀਂ ਦੇਖਣਾ ਜ਼ਿਆਰਤ ਕਰਨੀ ਹੈ ਇੱਥੋਂ ਨਹੀਂ ਕਰਨੀ ਇੱਥੋਂ ਕਰਨੀ ਹੈ ਆਦੀ ਬਾਬਾ ਤੈ ਪੈਗਾਮ ਭੇਜਿਆ
ਮੈਂ ਬੁਰਕਾ ਚੱਕੀਤਾ ਭਾਵੇਂ ਪੰਥ ਨੈਣ ਡਿੱਠੇ ਹੋਏ ਮੈਂ ਟੁਰ ਪਈਆਂ ਆਦੀ ਬਾਬਾ ਵੈਦਾ ਜੋ ਪੀਏ ਵਲਸੇ ਕੱਢਾਂ ਸ਼ਾਮ ਦੇ ਦਰਬਾਰ ਸਾਹਮਣੇ ਦੇ ਦੀਏ ਸੱਜੇ ਦੇ ਦੀਏ ਤਾਈ ਆਦੀ ਕਿਆ ਦੇ ਦੀਏ ਆਦੀ ਬਾਬੇ ਆਖਾਈ ਮੈਂ ਸੁਣਾ ਨਾ ਸਾ ਦੇ ਦੀਆਂ ਬਾਬਾ ਨਹੀਂ ਆਇਆ ਸਰਕੀ ਦਰਵਾਜ਼ੇ ਵਾਲੇ ਪਾਸੋਂ ਆਇਆ ਕੱਲਾ ਨਾ ਤੇਰੀ ਮਾਈ ਨਾਲ ਸਈਆ ਲਾਲੇ ਕੱਲਾ ਨਾ ਤੇਰੀ ਮਾਈ ਨਾਲ ਇੱਕ ਬਜ਼ੁਰਗਾਂ ਲੈ ਚਲੋ ਬੰਦ ਸਾਹਮਣੇ ਆ ਗਏ ਬੜਾ ਚਾਹਨਾ ਸਈਆ ਦਾਦੇ ਤੇਰਾ ਨਾਂ ਨਹੀਂ ਟੁਰਾਂਦੇ ਤੇਰਾ ਨਾਂ ਨਾ ਨਬੀਆਂ ਕੁਲ ਸੇਂਦਾਂਦੇ ਮੜੇ ਬੱਚਲੇ ਦਾ ਸਜਦਾ ਦਿੱਤਾ ਮੜੀ ਧੀ ਦਾ ਖੁਤਬਾ ਹੀ ਸੁਣਾਓ ਇਹ ਜ਼ਾਲਿਮ ਦਾ ਬੱਚਾ ਦੇ ਇਤਨੇ ਤਈ ਆਈ ਇਹ ਤਕਲੀਫ ਕਿੱਥਾਂ ਥਈ ਆਈ ਮੜੀ ਸੈਣ ਰੋ ਕੇ ਆਦੀ ਆ ਮੌਤ ਵੇਂਦੀ ਮੈਂ ਉਜੜੀ ਕੋ ਤੇਰੇ ਨਾਲ ਨਾ ਬੋਲਣਾ ਪਾਉਂਦਾ ਮੇਰੇ ਲੱਭ ਲੈ ਜੇ ਦੇ ਮਾਤਮ ਅਮੀਰ ਅਲ ਮੋਮਿਨੀਨ